उस शब्द के नाल नाल गुरु साहब जी के गुरतागद्दी दिवस की विचार थोड़ी थोड़ी नाल होवेगी। रहाओ वाली पंक्तियां तो विचार आरंभ होवे। आओ इन अमृत पवित्र बचना की विचार करन ते सुन वास्ते गुरु की असीस प्राप्त करो। सब आखो जी सतनाम श्री वाहेगुरु साहिब जी। फिर आखो सतनाम श्री वाहेगुरु साहिब जी। सतनाम श्री वाहेगुरु साहिब जी। तुम करो दया मेरे साईं, ऐसी मत दीजे मेरे ठाकर। सदा सदा तुद त्याई। धन श्री गुरु अर्जन देव जी महाराज। गुरु का अमृत बोल है, तुम करहो दया मेरे साई, ऐसी मत दीजै मेरे ठाकुर, सदा सदा तुद त्याई। महाराज मेरे ते दया करो। की दया करन, क्योंकि वड्डी गल जिहड़ी पंक्ति विच है दे शब्द विच मत करके ही महाराज ने आख्या भी बंदा सियाणा है, मत करके ही बंदा मूर्ख है। जो कई तो महाराज कहिंदे ने मत पूरी ना होवे तो सेवा करके भी मत जिहड़ी आ गवा लैंदे ने। मत थोड़ी सेव गवाई है। तो कई महाराज ने ऐसी अकल मत दिती हुंदी आ, वो थोड़ा समय संगत में आते हैं, थोड़ी सेवा ऐसे ढंग नाल करते हैं कि अपने गुरु नूं प्रसन्न कर लेंगे। गल है अज दे शब्द विच सारी अकल मत दी। महाराज दया करो, कई बारी उमरां लंघ जांदियां ने, तुसीं कहिंदे की जे उस गल की समझ ही नहीं आउंदी। होर ही लोग टिचकरां कर कुर के उत्ते उत्ते दीआं गल्लां करके गुरु घरां विचों चल जांदे ने। ये आपो अपनी मत आ, तो मत मिलती है पिछले किए हुए कर्मां के मुताबिक, जो परमेसर फिर अखर वाह दिंदा ते उहदे मुताबिक ही लोकी चलदे आ। कोई भी बंदा अपनी अकल मत तो अगे जा के नहीं सोच सकता। जिन्नी कुमार ने मत पाई आ, वह उन्ना ही सोच सकता। कई छोटी उम्र के बड़े सियाने, बड़े अकल वाले, बड़े विद्वान हो जाते हैं, पढ़ाई में अगे लंघ जाते हैं बड़े। कई टक्करा मारते रहते, उन्होंने पल्ले कख नहीं पैंदा। ये हर एक चीज़ जिहड़ी आ परमात्मा दे हथ विच आ, और परमात्मा किरपा करता है। पहलों तो इस मनुख नू जदों दुनिया ते भेजा, उदों तो इहदे कर्मां मुताबक ही जो कुछ पिछे करके आया वह लेख लिख के भेज दिता कि हुण अगे जा के इहो कुछ ही करोगे। सब तो पहलो जदों जन्म होया, अगों जा के जे इस बंदे नू चंगियां दी संगत नसीब होगी, कोई चंगे बंदे दे लागे उठन बैठन लग पिया, तो फिर महाराज कृपा करन, फिर माड़ी मत कट के महाराज चंगी मत पा देंदे। नहीं तो जिहड़ी बुरी मत आ सारी जिंदगी बंदे नूं पुठे पासे लई फिरदी आ। रविदास जी महाराज ने इंज आख्या बाणी विच, उह आंदे ने इन दूतन खल बद कर मारियो, बड़ो निलाज अजहू न हारियो। लोकी काम क्रोध लोभ मोह हंकार इन्हां पंजां दी गल की थी। सारी जिंदगी इन्हां दे हथों खुवार हुंदे रहिंदे ने। कईआं दा सुभा पिछले किए हुए कर्मां मुताबक एडा बैड़ा पाया हुंदा महाराज ने, वो जने खणे कोलों गल्लां कराउंदे ने पर वह अपना सुभा नहीं बदलते बिल्कुल। उन्होंने वड्डे निक्के की परवाह नहीं करनी, कूण बिलन लग्या। फिर कईआं नूं महाराज ने अंदर की बिरती इदां दी पाई हुंदी आ वी उन्होंने जिधर नूं वेखणा माड़ा ही वेखणा, जिधर नूं वेखणगे माड़ा ही वेखणा। फिर वह करन की, उस महाराज ने अंदर का सिस्टम ही इदां दा पा दिता उन्होंने अंदर। महाराज कहिंदे ने जदों भी कोई संगत विच आवे गुरु साहब जी दे कोलों आखो भी महाराज जी गुरमुखां वाली मत पाओ, वह मत दो जिस मत दे नाल कोई ऐसा कोई सेवा कोई ऐसा काम किया जाए आप जी की खुशी लई जाए। तुम करो दया मेरे साई, ऐसी मत दीजा मेरे ठाकुर, सदा सदा तुद त्याई। नाम जपण वाले अकलां वाले हुंदे ने, नाम जपण वाले बहुत बरीक मत दे बड़ी उची सुची सोच दे मालक हुंदे ने। बड़ियां बरीकियां हुंदियां उन्हां दे कोल, भावें कई स्कूले भी नहीं गए हुंदे पर उन्हां दे कोल नाम दी घालणा हुंदी है।
अज जिन्हों का गुरता गद्दी दिवस है छेवें पातशाह श्री गुरु हरगोबिंद साहब जी महाराज महाराज गुरु अर्जन देव जी महाराज ने ब्रह्म ज्ञानी बाबा बुढ़ा साहब जी उन्हां दे अध्यापक लाया सी जिन्हां महापुरखों ने हर प्रकार की उन्होंने विद्या दिती ते समा आया जदों महाराज का वड्डा भरा पिरथी चंद ते चढ़ाई कर गया सी पहलों ही गुरु साहब जी की विरोधता करदा करदा पर वह भी अगों माड़ा बीज गया सी भी अपने पुत नूं कह गया सी मेहरबान नूं कदी अपने चाचे दे नाल रल के नहीं रहना अपने चाचे की विरोधता करनी है जिनी हो सके वध तो वध जिनी माया आवे बंदे कट्ठे करके अपने चाचे दे विरुद्ध खड़े करने ते चाचे दे पुत हरगोबिंद विरुद्ध बंदे खड़े करने और करदे भी रहे सरकारां दी मदद लै लै के बड़ी विरोधता की उन्होंने रहो विचार वह तो माड़ा भी बीज गया पर गुरु अर्जन देव जी महाराज ने महापुरखों की संगत करा करा के अपने लाडले पुत्र के अंदर इन्ने गुण भरे समा आया मुड़ के चंदू ने विरोधता ऐसे ढंग नाल कीती और नाल वो बंदे सरकारी रले जिहड़े पंजाब दे विचों डायरियां बना बना के जहांगीर नूं भेजदे हुंदे सी कि पंजाब दे विच प्रचार इन्ना जोरां ते चलिया गया गुरु अर्जन देव जी ने सिखी का प्रचार विदेशों में प्रचारक भेज के ऐसे ढंग नाल कीता भी लोग कबरां नूं मन्नण ही हट गए लोगों ने कबरां ढाउणियां शुरू कर दित्तियां जे छेती गुरु अर्जन देव जी नूं ना सांभिया गया तो इस देश दे विचों हौली हौली करके दुनिया दे विचों इस्लाम खत्म हो जाएगा इन्नियां डायरियां बना बना रिपोर्टां उन्होंने भेजियां फिर नाल नाल चंदू का जिहड़ा उहदा भी जोर लग गया फिर जहांगीर के मनण विच आई क्योंकि वह बड़ा माड़े सुभा का बंदा सी जहांगीर वो सिख धर्म नाल बड़ा चुभदा सी उहदी अपनी डायरी विच उहने बड़ा कुछ लिखिया होया जिहड़ी बाद विच पंथ दे हथ लगी उन्हें फिर लाहौर तो जाके समण भेजे और वह समण आए अमृतसर श्री गुरु अर्जन देव जी महाराज संगत विच बैठे ने जो लाहौर दे ऐतिया ने आके आख्या महाराज जी लाहौर तो तुहानू सदा आया उत्थे हाजिर होना पवेगा गरीब नवाज जी ने आख्या तुसीं चलो असीं आवांगे आपे ही आ जाएंगे सारी संगत इकट्ठी करके गुरु अर्जन देव जी ने कह दिता सात संगत जी असीं लाहौर चले हाँ उत्थे हुण सानू सीस देना पैना असीं वापस नहीं मुड़ना क्योंकि माहौल उत्थे इदां दा बना दिता गया जिहड़ी गल उन्हां ने सानू मनाउणी है वह असीं मन्ननी नहीं तो जदों राजिआं दी गल ना मन्नीए तो फिर राजे जींदे नहीं किसे नूं आउण दिंदे मारे कहिंदे ने ਇਹ ਸਾਡੇ ਤੇ ਭਾਣਾ ਵਰਤਣਾ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਉਮਰ ਸੀ 11 ਸਾਲ 11 ਸਾਲ ਦੇ ਆਪਣੇ ਪੁੱਤਰ ਨੂੰ ਘਰੋਂ ਬੁਲਾ ਕੇ ਇਸ਼ਨਾਨ ਕਰਵਾ ਕੇ ਸ਼ੁੱਧ ਬਸਤਰ ਪਵਾ ਕੇ ਜਿਸ ਆਸਣ 'ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਬਹਿੰਦੇ ਸੀ ਉਸ ਆਸਣ ਦੇ ਉੱਤੇ ਫਿਰ ਅੱਜ ਦੇ ਦਿਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬਿਠਾ ਕੇ 3 ਪਰਿਕਰਮਾ ਕਰਕੇ ਅਤੇ ਮਹਾਰਾਜ ਨੇ ਆਪਣੇ ਪੁੱਤਰ ਦੇ ਚਰਨਾਂ 'ਤੇ ਸਿਰ ਰੱਖ ਕੇ ਅਤੇ ਮੱਥਾ ਟੇਕਿਆ ਵਾਹਿਗੁਰੂ ਮੱਥਾ ਟੇਕ ਕੇ ਫਿਰ ਸੰਗਤ ਨੂੰ ਉਪਦੇਸ਼ ਕੀਤਾ ਇਹਨਾਂ ਦੀ ਉਮਰ ਵੱਲ ਨਾ ਵੇਖਿਓ ਇਹਨਾਂ ਦੀ ਮੱਤ ਹੈ ਗੁਰੂ ਨਾਨਕ ਦੀ ਮੱਤ ਵਾਲੀ ਕਿਉਂਕਿ ਜਿਹੜੀ ਜੋਤ ਸਾਡੇ ਅੰਦਰ ਉਹ ਜੋਤ ਹੁਣ ਇਹਨਾਂ ਦੇ ਅੰਦਰ ਜਗ ਪਈ ਆ ਮਹਾਰੇ ਕਹਿੰਦੇ ਨੇ ਜੋ ਕਹਿਣਗੇ ਇਹਨਾਂ ਦੇ ਬਚਨ ਪੂਰੇ ਹੋਣਗੇ ਇਹ ਵੱਡੇ ਵੱਡੇ ਅਕਲਾਂ ਵਾਲਿਆਂ ਨੂੰ ਫੇਲ ਕਰ ਦੇਣਗੇ ਜਦੋਂ ਆਪਣੇ ਵਿਚਾਰ 'ਤੇ ਆਉਣਗੇ ਗੁਰੂ ਸਾਹਿਬ ਜੀ ਲਾਹੌਰ ਗਏ ਹਫ਼ਤੇ ਬਾਅਦ ਹੀ ਸੁਨੇਹਾ ਆ ਗਿਆ ਵੀ ਮਹਾਰਾਜ ਉੱਥੇ ਸ਼ਹੀਦੀ ਹੋ ਗਈ ਹੈ ਭਾਈ ਬਿਧੀ ਚੰਦ ਜੀ ਹੁਣ ਆ ਕੇ ਆਖਿਆ ਅਤੇ 9 ਸਾਲ ਦੀ ਉਮਰ ਵਿੱਚ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਦੋਂ ਫੈਸਲਾ ਕੀਤਾ ਸੀ ਫਿਰ ਕਿ ਹੁਣ ਸਰਕਾਰ ਨੂੰ ਜਵਾਬ ਦੇਵਾਂਗੇ ਵੀ ਇਹਨਾਂ ਦੇ ਘਰ ਵਿੱਚ ਨਿਰੇ ਸੰਤੀ ਨਹੀਂ ਰਹਿੰਦੇ ਯੋਧੇ ਵੀ ਰਹਿੰਦੇ ਆ ਉਦਣ ਫਿਰ ਸਤਿਗੁਰਾਂ ਨੇ ਦਰਬਾਰ ਸਾਹਿਬ ਦੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਰਚਨਾ ਕੀਤੀ ਬਾਬਾ ਬੁੱਢਾ ਸਾਹਿਬ ਅਤੇ ਭਾਈ ਗੁਰਦਾਸ ਜੀ ਨੂੰ ਲੈ ਕੇ ਜਦੋਂ ਸੰਪੂਰਨ ਹੋਇਆ ਅਤੇ ਸੰਪੂਰਨ ਹੋਏ ਸ੍ਰੀ ਅਕਾਲ ਤਖਤ ਸਾਹਿਬ 'ਤੇ ਖਲੋ ਕੇ ਮਹਾਰਾਜ ਨੇ ਇਹ ਗੱਲ ਆਖੀ ਸੀ ਕਿ ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਮੇਰੇ ਸੰਤ ਬਾਪ ਦੇ ਉੱਤੇ ਅਤਿਆਚਾਰ ਕੀਤਾ ਨਾ ਲਾਹੌਰ ਉਹਨਾਂ ਸਾਰਿਆਂ ਨੂੰ ਭਰੇ ਦਿੱਲੀ ਦਰਬਾਰ ਵਿੱਚੋਂ ਜੇ ਮੈਂ ਬੰਨ ਕੇ ਨਾ ਲਿਆਵਾਂ ਤਾਂ ਮੈਂ ਆਪਣੇ ਪਿਓ ਦਾ ਪੁੱਤ ਨਹੀਂ ਵਾਹਿਗੁਰੂ 100 ਵਾਅਦਾ ਪੰਥ ਦੇ ਨਾਲ ਕੀਤਾ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਫਲਾਣੇ ਬੰਦੇ ਨੂੰ ਵੀ ਸੋਧਾਂਗੇ ਫਲਾਣੇ ਨੂੰ ਵੀ ਸੋਧਾਂਗੇ ਡਿੱਗੇ ਹੋਏ ਪੰਥ ਨੂੰ ਇੱਕ ਵਾਰੀ ਚੜ੍ਹਦੀ ਕਲਾ ਵਿੱਚ ਲੈ ਕੇ ਜਾਵਾਂਗੇ ਕਿਉਂਕਿ ਪੰਥ ਇੱਕ ਵਾਰੀ ਡਾਵਾਂਡੋਲ ਹੋ ਗਿਆ ਸੀ ਡਾਵਾਂਡੋਲ ਇਸ ਕਰਕੇ ਕਿ ਗਰੀਬ ਨਵਾਜ ਗੁਰੂ ਅਰਜਨ ਦੇਵ ਜੀ ਦੇ ਨਾਲ ਲਾਹੌਰ ਜੋ ਕੁਝ ਹੋਇਆ ਉਹ ਤਸੀਹੇ ਜਦੋਂ ਲੋਕਾਂ ਨੇ ਸੁਣੇ
ਵੀ ਜਿਹੜੇ ਸਰਕਾਰ ਜਿਹੜੀ ਆ ਜੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਦਾਂ ਕਰ ਸਕਦੀ ਹੈ ਤਾਂ ਸਾਡੇ ਵਰਗੇ ਤਾਂ ਫਿਰ ਉਹਨਾਂ ਦੇ ਸਾਹਮਣੇ ਕੱਖ ਵੀ ਨਹੀਂ। ਹਰ ਬੰਦਾ ਚੁੱਪ ਕਰਕੇ ਆਪਣੇ ਘਰ ਵੜ ਗਿਆ ਸੀ ਅਤੇ ਪੰਥ ਦੀ ਹਿੰਮਤ ਜਿਹੜੀ ਉਹ ਡਿੱਗ ਪਈ ਸੀ। ਕੋਈ ਅੰਮ੍ਰਿਤਸਰ ਆ ਕੇ ਰਾਜੀ ਨਹੀਂ ਸੀ, ਕੋਈ ਸਿੱਖੀ ਦੀ ਗੱਲ ਕਰਕੇ ਰਾਜੀ ਨਹੀਂ ਸੀ, ਮਹਾਰਾਜ ਦੀ ਸ਼ਹੀਦੀ ਦੇ ਨਾਲ ਇੰਨਾ ਤਗੜਾ ਅਸਰ ਪੈ ਗਿਆ ਸੀ ਦੇਸ਼ ਦੇ ਉੱਤੇ। ਬਸ ਇਸੇ ਹੀ ਗੱਲ ਨੂੰ ਚੁੱਕ ਕੇ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਰਚਨਾ ਕੀਤੀ, ਰਚਨਾ ਕਰਕੇ ਤਾਂ ਫਿਰ ਢਾਡੀਆਂ ਨੂੰ ਬੁਲਾਇਆ। ਢਾਡੀਆਂ ਨੂੰ ਬੁਲਾ ਕੇ ਉੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਖਿਆ ਸੀ, ਨੱਥਿਆ ਇਹਨਾਂ ਦੇ ਹੌਂਸਲੇ ਡਿੱਗ ਪਏ ਨੇ ਅਤੇ ਡਿੱਗੇ ਹੋਏ ਹੌਂਸਲੇ ਹੁਣ ਚੁਕਾ, ਇਹ ਸਿਮਰਨਿਆਂ ਨਾਲ ਨਹੀਂ ਗੱਲ ਬਣਨੀ। ਹੁਣ ਮਹਾਰਾਜ ਨੇ ਆਖਿਆ ਸਰੰਗੀ ਦੇ ਉੱਤੇ ਗੱਜ ਫੇਰੋ। ਉਹਨਾਂ ਨੇ ਫਿਰ ਢਾਡੀ ਵਾਰਾਂ ਬੋਲੀਆਂ, ਢਾਡੀ ਵਾਰਾਂ ਬੋਲ ਕੇ ਫਿਰ ਬੜੀ ਤੇਜ਼ ਤਾਰ ਤਕਰੀਰ ਕੀਤੀ ਸੀ ਜਿਹੜੀ ਇਤਿਹਾਸ ਵਿੱਚ ਲਿਖੀ ਹੋਈ ਆ ਪ੍ਰਿੰਸੀਪਲ ਸਤਬੀਰ ਸਿੰਘ ਜੀ ਨੇ। ਬਹੁਤ ਤੇਜ਼ ਤਾਰ ਤਕਰੀਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸ੍ਰੀ ਅਕਾਲ ਤਖਤ ਸਾਹਿਬ 'ਤੇ ਖਲੋ ਕੇ ਕੀਤੀ। ਅੱਜ ਜੇ ਕੋ ਪੰਥ ਦੀ ਸੱਚੀ ਸੁੱਚੀ ਗੱਲ ਕਰੇ ਆਪਣੇ ਸਿੱਖ ਉਹਨੂੰ ਕਹਿਣ ਲੱਗ ਪੈਂਦੇ ਤਾਂ ਦਿਮਾਗ ਖਰਾਬ ਹੋ ਗਿਆ, ਇਹਨੇ ਜਾਪਦੇ ਲੋਕਾਂ ਦੇ ਨਿਆਣੇ ਮਰਵਾ ਦੇਣੇ, ਇਹਨੇ ਜਾਪਦੇ ਆਹ ਕਰ ਦੇਣਾ। ਉੱਦਣ ਕੁਝ ਕੱਚੇ ਦਿਲ ਵਾਲੇ ਸਿੱਖਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਿਹਾ ਸੀ, ਪਰੇ ਉਰੇ ਘੁਸਰ ਮੁਸਰ ਹੋਣ ਲੱਗ ਪਈ ਸੀ। ਜੇ ਗੱਦੀ 'ਤੇ ਬਹਿ ਗਏ ਨੇ ਤਾਂ ਇਹਨਾਂ ਨੂੰ ਆਖੋ ਪਹਿਲੇ ਗੁਰੂਆਂ ਵਾਂਗੂ ਰਵੇਣ, ਜਿੱਦਾਂ ਪਹਿਲੇ ਗੁਰੂ ਰਹਿੰਦੇ ਆ। ਆਹ ਕੀ ਕੰਮ ਹੋਇਆ ਭਲਾ ਵੀ ਫਲਾਣੇ ਨੂੰ ਵੀ ਬੰਨ੍ਹ ਕੇ ਲਿਆਵਾਂਗੇ, ਢਿੰਗੜੇ ਨੂੰ ਵੀ ਬੰਨ੍ਹ ਕੇ ਲਿਆਵਾਂਗੇ। ਫਿਰ ਕੁਝ ਬੰਦੇ ਆਖਣ ਲੱਗ ਪਏ ਹੌਲੀ ਉਮਰ ਦਾ ਗੁਰੂ ਬਣਾਤਾ, ਤਾਂ ਕਰਕੇ ਮਾਤਾ ਗੰਗਾ ਜੀ ਦੇ ਕੋਲ ਗਏ ਸੀ, ਛੋਟੀ ਉਮਰ ਦੇ ਨੂੰ ਗੁਰੂ ਬਣਾ ਦਿੱਤਾ। ਪਹਿਲੀਆਂ ਪਾਤਸ਼ਾਹੀਆਂ ਵੱਡੀਆਂ ਉਮਰਾਂ ਦੀਆਂ ਬਣਦੀਆਂ ਸੀ, ਪਹਿਲੀ ਵਾਰੀ 11 ਸਾਲ ਦਾ ਕੋਈ ਗੁਰੂ ਬਣਿਆ। ਮਾਤਾ ਗੰਗਾ ਜੀ ਨੂੰ ਜਦੋਂ ਆਖਿਆ ਇਹਨਾਂ ਨੂੰ ਸਮਝਾਓ, ਮਾਤਾ ਗੰਗਾ ਜੀ ਕਹਿੰਦੇ ਨੇ ਸਮਝਾਉਣ ਦੀ ਲੋੜ ਨਹੀਂ, ਤੁਸੀਂ ਮੇਰੇ ਪੁੱਤ ਦੀ ਉਮਰ ਨਾ ਵੇਖੋ, ਇਹ ਵੇਖੋ ਵੀ ਉਹਨਾਂ ਦੇ ਅੰਦਰ ਗੁਰੂ ਨਾਨਕ ਦੀ ਜੋਤ ਆ, ਔਰ ਉਹ ਜਿਹੜੀ ਜੋਤ ਆ ਗੁਰੂ ਨਾਨਕ ਦੀ ਉਹ ਉੱਚੀ ਸੁੱਚੀ ਮਤ ਵਾਲੀ ਆ। ਸਗੋਂ ਉਹਨਾਂ ਕੋਲੋਂ ਮਤ ਮੰਗੋ ਵੀ ਧਰਮ ਕੀ ਆ, ਉਹਨਾਂ ਕੋਲੋਂ ਸਮਝੋ। ਤੁਹਾਨੂੰ ਪਤਾ ਹੀ ਕੱਖ ਨਹੀਂ ਗਾ, ਤੁਸੀਂ ਸਿਰਫ ਉਹਨਾਂ ਦੀ ਸਰੀਰ ਦੀ ਗੱਲ ਕਰਦੇ ਹੋ। ਅੱਜ ਮਾਰੇ ਕਹਿੰਦੇ ਤੁਮ ਕਰੋ ਦਇਆ ਮੇਰੇ ਸਾਈਂ, ਐਸੀ ਮਤ ਦੀ ਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਪਿਰਥੀ ਚੰਦ ਵਰਗੇ ਮਿਹਰਬਾਨ ਵਰਗੇ ਵੱਡੇ ਸੀ ਸਾਰੇ, ਗੁਰੂ ਅਰਜਨ ਦੇਵ ਜੀ ਤੋਂ ਪਿਰਥੀ ਚੰਦ ਵੱਡਾ ਸੀ, ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਮਿਹਰਬਾਨ ਵੱਡਾ ਸੀ। ਮਹਾਰਾਜ ਇਹ ਵੱਡੀਆਂ ਉਮਰਾਂ ਹੋਣ ਵਾਲੇ ਵੀ ਅਕਲਾਂ ਮਤਾਂ ਤੋਂ ਖਾਲੀ ਹੋਣ ਕਰਕੇ ਦੁਨੀਆ ਤੋਂ ਰੋਂਦੇ ਗਏ। ਜਦੋਂ ਬਹੁਤਾ ਹੀ ਸ਼ੰਕਾ ਪੈ ਗਿਆ ਸੀ ਨਾ, ਅੱਧੀ ਸੰਗਤ ਡਹਿ ਪਈ ਸੀ ਆਖਣ ਵਿੱਚ, ਕਿਉਂਕਿ ਉਹ ਮਿਹਰਬਾਨ ਬੜੀ ਚੁੱਕਰਾਂ ਦਿੰਦਾ ਸੀ। ਅੱਧੀ ਸੰਗਤ ਵਿੱਚ ਡਹਿ ਪਈ ਸੀ ਆਖਣ ਵੀ ਅਜੇ ਚੰਦੂ ਮਰਿਆ ਨਹੀਂ ਗਾ। ਚੰਦੂ ਵੀ ਸੁਨਾਹ ਘਲਾਉਂਦਾ ਵਾ ਵੀ ਜੇ ਗੁਰੂ ਅਰਜਨ ਦੇਵ ਜੀ ਦਾ ਪੁੱਤ ਇੱਦਾਂ ਤਖਤ 'ਤੇ ਖਲੋ ਕੇ ਐਲਾਨ ਕਰਦਾ ਅਤੇ ਜੇ ਅਸੀਂ ਉਹਦੇ ਪਿਓ ਨੂੰ ਨਹੀਂ ਛੱਡਿਆ ਤਾਂ ਅਸੀਂ ਉਹਨੂੰ ਵੀ ਨਹੀਂ ਛੱਡਣਾ, ਉਹ ਕੀ ਆ, ਨਿੱਕੀ ਜੀ ਤੇ ਉਮਰ ਆ। ਅਤੇ ਫਿਰ ਅੱਧੀ ਸੰਗਤ ਇਹ ਗੱਲ ਆਖਣ ਲੱਗ ਪਈ ਵੀ ਗੁਰੂ ਹਰਗੋਬਿੰਦ ਸਾਹਿਬ ਨੂੰ ਆਖੋ ਆਰਾਮ ਨਾਲ ਚੱਲੋ, ਜਿੱਦਾਂ ਦੂਜੇ ਚੱਲਦੇ ਆ, ਰਾਤ ਦਿਨ ਘੋੜਿਆਂ 'ਤੇ ਦੌੜਾ ਫਿਰਦਾ ਹੈ, ਬਾਣੀ ਨਹੀਂ ਉਚਾਰਦਾ, ਕਥਾ ਕੀਰਤਨ ਵਿੱਚ ਘੱਟ ਬਹਿੰਦਾ ਹੈ, ਅਤੇ ਇਹ ਹਿਸਾਬ ਕਿਤਾਬ ਕੁਝ ਹੋਰ ਦਾ ਹੋਰ ਹੀ ਹੋ ਗਿਆ, ਹਥਿਆਰ ਰੱਖ ਲਏ ਨੇ, ਹਥਿਆਰਾਂ ਦਾ ਅਭਿਆਸ ਹੋਣ ਲੱਗ ਪਿਆ। ਇਹ ਤਾਂ ਸੰਤਾਂ ਦਾ ਸਥਾਨ ਸੀ, ਇੱਥੇ ਹਥਿਆਰਾਂ ਦਾ ਕੀ ਕੰਮ ਸੀ? ਫਿਰ ਭਾਈ ਗੁਰਦਾਸ ਜੀ, ਕਿਉਂਕਿ ਗੁਰੂ ਘਰ ਦੇ ਜਿਹੜੇ ਜ਼ਿੰਮੇਵਾਰ ਲੋਕ ਹੁੰਦੇ ਨੇ ਨਾ, ਉਹ ਐਵੇਂ ਨਹੀਂ ਉਹਨਾਂ ਦਾ ਇਤਿਹਾਸ ਵਿੱਚ ਸਭ ਤੋਂ ਮੋਹਰਲੀਆਂ ਕਤਾਰਾਂ 'ਚ ਨਾਂ ਆਉਂਦਾ, ਉਹ ਜ਼ਿੰਮੇਵਾਰੀਆਂ ਨਿਭਾਉਂਦੇ ਆ ਜਿਹੜਾ ਕੰਮ ਹੁੰਦਾ। ਜਿਹੜੇ ਸਿੱਖ ਆਏ ਮੱਥਾ ਟੇਕ ਕੇ ਚਲੇ ਗਏ, ਗੁਰੂ ਘਰ ਦਾ ਨੁਕਸਾਨ ਹੋ ਜਾਵੇ ਲਾਭ ਹੋ ਜਾਵੇ ਉਹਨਾਂ ਨੂੰ ਕੋਈ ਮਤਲਬ ਨਹੀਂ ਇਸ ਗੱਲ ਨਾਲ, ਉਹਨਾਂ ਦਾ ਕਿਸੇ ਗਿਣਤੀ ਮਿਣਤੀ 'ਚ ਨਾਂ ਨਹੀਂ ਆਉਂਦਾ। ਜਿਹੜੇ ਇਹ ਸੋਚਦੇ ਆ ਵੀ ਪੰਥ ਕਿੱਥੇ ਕੁ ਜੇ ਖਲੋਤਾ ਹੋਇਆ, ਗੁਰੂ ਘਰ ਇਸ ਵੇਲੇ ਕਿੱਥੇ ਕੁ ਜੇ ਆ, ਕੋਈ ਨੁਕਸਾਨ ਤਾਂ ਨਹੀਂ ਹੋ ਰਿਹਾ, ਮੇਰੇ ਕਿਸੇ ਯੋਗਦਾਨ ਦੀ ਲੋੜ ਆ? ਜਿਹੜੇ ਅੱਗੇ ਹੋ ਕੇ ਫਿਰ ਜੋ ਕਰ ਸਕਦੇ ਆ ਆਪਣਾ ਯੋਗਦਾਨ ਪਾਉਂਦੇ ਆ, ਉਹ ਗੁਰੂ ਘਰ ਦੇ ਵਿੱਚ ਉਹਨਾਂ ਦਾ ਨਾਮ ਮੋਹਰਲੀਆਂ ਕਤਾਰਾਂ 'ਚ ਆ ਜਾਂਦਾ। ਭਾਈ ਗੁਰਦਾਸ ਜੀ ਨੇ ਫਿਰ ਕਥਾ ਕੀਤੀ ਮੰਜੀ ਸਾਹਿਬ ਦੀਵਾਨ ਹਾਲ, ਜਿਸ ਕਰਕੇ ਫਿਰ ਸਾਰਾ ਪੰਥ ਇਕੱਠਾ ਹੋ ਗਿਆ। ਮਹਾਰਾਜ ਨੇ ਥਾਪੜਾ ਦੇ ਕੇ ਆਖਿਆ ਸੀ, ਭਾਈ ਜੀ ਜੋ ਅਸਲ ਵਿਚਾਰ ਮੇਰੀ ਹੈਗੀ ਆ ਮੀਰੀ ਅਤੇ ਪੀਰੀ ਵਾਲੀ, ਇਹ ਸਾਰੇ ਇਹੋ ਆਖੀ ਜਾਂਦੇ ਆ ਵੀ ਨਿਆਣਾ ਜਾਂ ਗੁਰੂ ਬਣ ਗਿਆ, ਮੇਰੀ ਵਿਚਾਰ ਕੀ ਆ, ਮੈਂ ਕਰਨਾ ਕੀ ਆ, ਸੰਗਤ ਨੂੰ ਤੁਸੀਂ ਸਮਝਾਓ। ਫਿਰ ਭਾਈ ਗੁਰਦਾਸ ਜੀ ਨੇ ਉੱਥੇ ਆਖਿਆ, ਕੀ ਤੁਸੀਂ ਗੱਲਾਂ ਕਰਦੇ ਹੋ ਭਈ, ਪਹਿਲੇ ਗੁਰੂ ਮੰਜੀ ਬਹਿ ਸੰਤੋਖ ਦਾ, ਨੱਠਾ ਫਿਰੇ ਨਾ ਡਰੇ ਡਰਾਇਆ। ਪਹਿਲਾਂ ਗੁਰੂ ਤੇ ਮੰਜੀ 'ਤੇ ਬਹਿ ਕੇ ਬਾਣੀ ਉਚਾਰਦਾ ਸੀ ਅਤੇ ਸੰਗਤਾਂ ਨੂੰ ਕਥਾ ਸੁਣਾਉਂਦਾ ਸੀ, ਇਹ ਘੋੜੇ 'ਤੇ ਚੜ੍ਹ ਕੇ ਨੱਠਾ ਹੀ ਫਿਰਦਾ, ਕਿਸੇ ਕੋਲੋਂ ਡਰਦਾ ਨਹੀਂ, ਹਥਿਆਰ ਬੰਨ੍ਹ ਲਿਆ, ਘੋੜਿਆਂ ਦੀਆਂ ਜਥੇ ਲੈ ਕੇ ਤੁਰੇ ਫਿਰਦਾ। ਪਤਾ ਕਿਉਂ?
उन्हां ने फिर पौड़ी उच्चारण करके आखी, भाई गुरदास जी ने कथा करके भी गुरु के सिखो ज्यों कर खूहों निकले गल बदे पानी, पानी का खूह भरिया होवे ते घड़े नूं आखो भी मैनूं पानी प्याल, ते घड़ा किसे नूं घुट प्याणी नहीं प्यालदा भावें लागे खूह भरिया होवे पानी का। घड़े बंदा तड़फ तड़फ के मर जाए जिन्हें मर्जी तरला लैंदा, घड़ा किसे नूं पानी नहीं प्यालदा उन्ना चिर नहीं प्यालदा जिन्ना चिर घड़े दियां रगां नूं रस्सा पा के ते खूह विच ना सुट्टिया जाए। वाहिगुरु। भाई गुरदास जी इत्थों आरंभ करदे, ज्यों कर खूहों निकले गल बदे पानी, उहदियां रगां नूं रस्सा पाओ, उहनूं पुट्ठा सुट्टो, ते फिर पुट्ठा सुट्टदा जदों दा मूँह पानी वल जांदा भरदा, ते फिर रस्सा ना लाओ कदी भी, रस्सा उहदे गले नूं रहिण दो क्योंकि पानी दी लोड़ वा। जदों घड़े दियां रगां 'चों रस्सा लथ गया ते उहने तुहाडा कम्म नहीं कोई वी सवारना, इह भाई गुरदास जी दस रहे। फिर वो कहिंदे ने कि ज्यों मणि काले सप सिर, सिर वढ ही देनी। वो कहिंदे आ मणि होवे काले सप दे सिर विच तो उहदे अगे हाथ जोड़ के आखो जी आ मणि चाहीदी आ, ते हसदिआं हसदिआं कदी किसे सप ने मणि नहीं दित्ती, सप दा सिर वढना ही पैंदा ते मणि फिर मिलदी। फिर भाई गुरदास जी कहिंदे ने कि समुंदर दे विच सिप्पी आ, उस सिप्पी का जिन्ना चिर मूँह नहीं भरदे उन्ना चिर उहदे विचों मोती नहीं उह दिंदी। नारियल नूं लिया के मत्थे टेकी जाओ ते नारियल दी परिक्रमा करी जाओ, नारियल किसी की परवाह नहीं करता जिन्ना चिर नारियल का सिर नहीं भन्निया जाता, उहदे विचों गिरी नहीं लई जाती तो उहदे विचों उहदा पानी नहीं पीता जाता। फिर भाई गुरदास जी कहिंदे ने कि ये बेमुख लोग जिहड़े ने ना इहने घड़े वर्गे, ये बेमुख लोग ने काले नाग वर्गे, ये बेमुख लोग ने नाग वर्गे, ये बेमुख लोग ने सिप्पी वर्गे, ये इदां सीधे होंदे जे जिदां लोहार दी अरन दे उत्ते लोहे नूं सट्टां वजदियां ना वदाणा दियां। भाई गुरदास जी कहिंदे ने त्यों बेमुख लोहा साधी है वगदी वदाणी, जिदां लोहार दी अरन दे उत्ते वदाणा दियां सट्टां वजदियां ते वींगा टेढ़ा लोहा फिर सीधा हो जांदा। जिन्ना चिर इहनां मूर्खां दे दुआले गुरु हरगोबिंद साहिब दा खंडा ना फिरिया उहनां चिर इहनां ने सीधे नहीं होणा। वाहिगुरु। उहनां नूं पुछिया दसो घड़े दियां रगां विच रस्सा पाउण दी लोड़ आ कि नहीं, आंदे जी लोड़ आ। दसो नारियल दे सिर विच रोड़ा मारन दी लोड़ आ कि नहीं, आंदे जी लोड़ आ। सारियां गल्लां करके फिर भाई गुरदास जी ने कथा करके उठ के आख्या जिन्हां गुरु अर्जन देव जी महाराज दे उत्ते इन्ने तसीहे दित्ते आ, जे कल नूं चढ़ के फिर आ गए भी हुण असीं उहनां पुत वी बन के खड़ना, जिद्दां गुरु अर्जन देव जी नूं सनाह घल्लिया लाहौर लै गए, कल नूं आखणगे हरगोबिंद साहिब नूं बन के खड़ना ते वारो वारी सारिआं नूं मार देणगे, फिर चंगी गल आ, की करना चाहिदा। फिर सारा पंथ उठ के खलो गया, कहिंदे जी करना वो चाहिदा जो गुरु हरगोबिंद साहब जी कहिंदे ने, वो रस्ता बिल्कुल ठीक है। भाई गुरदास जी ने इको दिन ही कथा करके सारिआं दे मन विचों शंके, वो कहिंदे जी शंका इन्ना ही सी भी शायद छोटी उम्र दा वा गुरु ते पता नहीं मत पूरी नहीं गी। मारे कहिंदे नहीं नहीं, अंदर जोत आ उन्हां दे अंदर पूरी मत आ, और तुसी भी संगत विच आ के ते इह ना वेखो भी चिट्टियां दाड़ियां दा तजर्बा ज़्यादा हुंदा, उह लोक कामयाब हुंदे आ जिन्हां नूं सतगुर दे घरों मत मिल जांदी है। सर एक नूं इह अरदास करनी चाहीदी आ भई करो दया मेरे साईं, तुम करो दया मेरे साईं, करो दया मेरे साईं, तुम करो दया मेरे साईं, करो दया मेरे साईं, तुम करो दया मेरे साईं, करो दया मेरे साईं, तुम करो दया मेरे साईं। ऐसी मत दी जय मेरे ठाकुर, ऐसी मत दी जय मेरे ठाकुर, ऐसी मत दी जे मेरे ठाकुर, ऐसी मत दी जे मेरे ठाकुर, सदा सदा तुद त्याई, तुम करो दया मेरे साईं, करो दया मेरे साईं, तुम करो दया मेरे साईं, करो दया मेरे साईं, तुम करो दया मेरे साईं, करो दया मेरे साईं, तुम करो दया मेरे साईं। उस गुरु हरगोबिंद साहब सच्चे पातशाह जी ने जदों पंथ फिर एक थां खलो गया
ਅਤੇ ਸ੍ਰੀ ਅਕਾਲ ਤਖਤ ਸਾਹਿਬ ਪਹਿਲੋਂ ਰਚਿਆ ਸੀ। ਫਿਰ ਮਹਾਰਾਜ ਨੇ ਬਾਬਾ ਬੁੱਢਾ ਸਾਹਿਬ ਜੀ ਨਾਲ ਸਲਾਹ ਕੀਤੀ ਅਤੇ ਫਿਰ ਸਤਿਗੁਰਾਂ ਨੇ ਪਹਿਨੀਆਂ ਮੀਰੀ ਪੀਰੀ ਦੀਆਂ ਦੋ ਕਿਰਪਾਨਾਂ। ਉਸ ਮੀਰੀ ਪੀਰੀ ਦੀ ਫਿਰ ਵਾਰ ਬੋਲੀ ਨੱਥੇ ਅਤੇ ਉਬਦਲ ਨੇ। ਫਿਰ ਉਸ ਮੀਰੀ ਪੀਰੀ ਦੇ ਵਿੱਚੋਂ ਜਿਹੜਾ ਜਾਹੋ ਅਤੇ ਜਲਾਲ ਨਿਕਲਿਆ ਉਹ ਸਾਰੀ ਦੁਨੀਆ ਨੇ ਵੇਖਿਆ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਪਹਿਲਾਂ ਇਹ ਭਾਰਤ ਦੇ ਲੋਕ 600 ਸਾਲ ਤੱਕ ਵਿਦੇਸ਼ੀਆਂ ਕੋਲ ਮਾਰ ਖਾਂਦੇ ਰਹੇ ਅਤੇ ਮਾਰ ਖਾ ਖਾ ਕੇ ਅਤੇ ਇਹਨਾਂ ਨੂੰ ਕੰਨ ਪੈ ਗਿਆ ਸੀ। ਪੇਂਡੂ ਅੱਖਰ ਵਾ, ਸਿੱਧਾ ਸਿੱਧਾ ਸਾਰਿਆਂ ਨੂੰ ਪਤਾ ਵੀ ਕੰਨ ਕੀ ਕਹਿੰਦੇ ਆ। ਇਹਨਾਂ ਨੂੰ ਆਦਤ ਪੈ ਗਈ ਸੀ ਮਾਰ ਖਾਣ ਦੀ ਅਤੇ ਮਾਰ ਖਾ ਕੇ ਅਤੇ ਕਹਿੰਦੇ ਸੀ ਕੋਈ ਗੱਲ ਨਹੀਂ, ਚੁੱਪ ਕਰਕੇ ਟਾਈਮ ਪਾਸ ਕਰੋ, ਸਾਡਾ ਇੱਥੇ ਕੌਣ ਹੈ, ਇਸ ਕਿਉਂਕਿ ਬੜੇ ਜ਼ਬਰਦਸਤ ਬੰਦੇ ਦੇਸ਼ ਦੇ ਉੱਤੇ ਕਬਜ਼ ਹੋ ਗਏ ਆ। ਇਸ ਭਾਰਤ ਦੇ 600 ਸਾਲ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਕਿਸੇ ਨੂੰ ਦਿੱਲੀ ਵਾਲਿਆਂ ਨੂੰ ਜੇ ਕਿਸੇ ਨੇ ਲੰਮੇ ਪਾਇਆ ਤਾਂ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਾਇਆ। ਵਾਹਿਗੁਰੂ। ਇਹ ਜਿਹੜੇ ਵਿਦੇਸ਼ੀ ਲੋਕ ਚੜ੍ਹ ਚੜ੍ਹ ਕੇ ਆਉਂਦੇ ਸੀ, ਭਈ ਜ਼ਰਾ ਕੁ ਗੱਲ ਹੋਈ ਅਤੇ 7,500 ਬੰਦਾ ਸ੍ਰੀ ਅੰਮ੍ਰਿਤਸਰ ਸਾਹਿਬ ਇਹਨਾਂ ਨੇ ਭੇਜਿਆ। ਰਾਤ ਨੂੰ ਜਦੋਂ ਬੀਬੀ ਵੀਰੋ ਦਾ ਵਿਆਹ ਸੀ, ਗਰੀਬਨ ਵਾਜ ਜੀ ਨੇ ਰਾਤੋ ਰਾਤ ਸਾਰੇ ਪਰਿਵਾਰ ਨੂੰ ਝਬਾਲ ਭਜਾਇਆ ਚੌਧਰੀ ਲੰਗਾਂ ਦੇ ਪਿੰਡ, ਜਿੱਦਾਂ ਦੀ ਭਤੀਜੀ ਸੀ ਮਾਤਾ ਭਾਗੋ, ਮਾਤਾ ਭਾਗ ਕੌਰ ਜੀ, ਉਹ ਤਾਂ ਪੱਟੀ ਵਿਆਹੇ ਹੋਏ ਸੀ ਪਰ ਪੇਕਾ ਪਿੰਡ ਉਹਨਾਂ ਦਾ ਇੱਥੇ ਸੀ ਝਬਾਲ, ਉਹਨਾਂ ਦੇ ਘਰ ਪਹੁੰਚਾ ਕੇ ਅਤੇ ਫਿਰ ਅੰਮ੍ਰਿਤ ਵੇਲੇ ਆਪਣੀ ਪੁੱਤਰੀ ਦੀ ਡੋਲੀ ਤੋਰ ਕੇ ਗਰੀਬਨ ਵਾਜ ਜੀ ਆਨੰਦ ਕਾਰਜ ਨਹੀਂ ਆਨੰਦ ਕਾਰਜ ਕੀਤਾ ਅੰਮ੍ਰਿਤ ਵੇਲੇ, ਅਤੇ ਬਰਾਤ ਨੂੰ ਬਾਕੀਆਂ ਜੀ ਨੂੰ ਆਖਿਆ ਤੁਸੀਂ ਇਹਨਾਂ ਨੂੰ ਜਲ ਪਾਣੀ ਛਕਾਓ, ਲੈ ਕੇ ਸਿੰਘਾਂ ਨੂੰ ਨਾਲ ਜਿਹੜੇ ਅੰਮ੍ਰਿਤਸਰ 'ਤੇ ਘੇਰਾ ਪਾ ਕੇ ਬੈਠੇ ਸੀ ਨਾ, ਵੀ ਹਿੰਦੁਸਤਾਨ ਵਿੱਚ ਤਾਂ ਕੋਈ ਜੰਮਿਆ ਹੀ ਨਹੀਂ ਵੀ ਜਿਹੜਾ ਸਾਨੂੰ ਰੋਕ ਸਕੇ, ਭੁਲੇਖਾ ਤਾਂ ਇਹੋ ਸੀ। ਉਹਨਾਂ ਨੇ ਆ ਕੇ ਅਤੇ ਪਰਿਕਰਮਾ ਦੇ ਵਿੱਚ ਮੰਜੀਆਂ ਡਾਹੀਆਂ ਦਿਨ ਚੜ੍ਹਦੇ ਨੂੰ, ਕਿਉਂਕਿ ਰਾਤ 'ਤੇ ਅੰਮ੍ਰਿਤਸਰ ਕੋਈ ਵੀ ਨਹੀਂ ਸੀ, ਪਰਿਕਰਮਾ ਦੇ ਵਿੱਚ ਸੁੱਤੇ ਅਤੇ ਉੱਥੇ ਬੜਕਾ ਮਾਰਦੇ ਫਿਰਨ ਵੀ ਹੈਗਾ ਕੋਈ। ਫਿਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਏ, ਸਾਰਿਆਂ ਨੂੰ ਘੇਰ ਕੇ ਸ਼ਹਿਰ 'ਚੋਂ ਬਾਹਰ ਕੱਢ ਕੇ ਅਤੇ ਇੱਕ ਮੈਦਾਨ ਵਿੱਚ ਖੜਿਆ ਅਤੇ ਉੱਥੇ ਸ਼ਾਮਾਂ ਦਾ ਸੂਰਜ ਡੁੱਬਣ ਤੋਂ ਪਹਿਲੋਂ ਪਹਿਲੋਂ 7,500 ਬੰਦੇ ਵਿੱਚੋਂ ਕੇਵਲ 3 ਬੰਦੇ ਜੀਂਦੇ ਛੱਡੇ, ਉਹ ਵੀ ਮਹਾਰਾਜ ਨੇ ਕਹਿ ਕੇ ਆਖਿਆ ਸੀ ਵੀ ਆਹ 3 ਬੰਦੇ ਜੀਂਦੇ ਛੱਡ ਦਿਓ, ਇਹ ਜਾ ਕੇ ਜਹਾਂਗੀਰ ਨੂੰ ਦੱਸਣ ਵੀ ਗੁਰੂ ਨਾਨਕ ਦਾ ਘਰ ਹੁਣ ਨਿਰਾ ਸੰਤਗਿਰੀ ਵਾਲਾ ਨਹੀਂ ਰਹਿ ਗਿਆ। ਇਹ ਪਹਿਲੀ ਵਾਰੀ ਦੁਨੀਆ 'ਤੇ ਹੋਇਆ ਸੀ ਕਿ ਇੱਕ ਚੜ੍ਹਦੀ ਜਵਾਨੀ ਵਾਲਾ ਸਤਿਗੁਰੂ ਬੈਠਾ ਵਾ ਅਤੇ ਉਹ ਇਕੱਲਾ ਅੱਗੇ ਨਹੀਂ ਤੋੜਦਾ ਵੀ ਜਾਓ ਜਾ ਕੇ ਲੜੋ, ਅੱਗੇ ਹੋ ਕੇ ਆਪ ਲੜਦਾ ਵਾ ਅਤੇ ਉਹਦਾ ਏਡਾ ਭਾਰਾ ਖੰਡਾ ਜਿਹਦਾ ਵਾਰ ਨਹੀਂ ਕੋਈ ਝੱਲਦਾ। ਦੁਨੀਆ ਦੇ ਵਿੱਚ ਧੁੰਮ ਪੈ ਗਈ ਵੀ ਗੁਰੂ ਨਾਨਕ ਦੇ ਘਰ ਹੁਣ ਐਸਾ ਇੱਕ ਗੁਰੂ ਬਹਿ ਗਿਆ ਜਿਹੜਾ ਸੰਤ ਨਹੀਂ ਗਾ, ਉਹ ਛਪਾਈ ਵੀ ਆ ਅਤੇ ਛਪਾਈ ਉਹ ਇੱਦਾਂ ਦਾ ਵਾ ਵੀ ਜੰਗ ਦੇ ਮੈਦਾਨ ਵਿੱਚੋਂ ਕਿਸੇ ਨੂੰ ਜਿੰਦਾ ਨਿਕਲਣ ਹੀ ਨਹੀਂ ਦਿੰਦਾ। ਜਿੰਨੀਆਂ ਵੀ ਜੰਗਾਂ ਹੋਈਆਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਹੱਥੀਂ ਲੜੀਆਂ ਅਤੇ ਕੋਈ ਜਰਨੈਲ ਅਤੇ ਕੋਈ ਉਹਦਾ ਅਹਿਲਕਾਰ ਜਿੰਦਾ ਬਚ ਕੇ ਨਹੀਂ ਜਾਣ ਦਿੱਤਾ। ਜੇ ਉਹਦੇ ਤੋਂ ਬਾਅਦ ਵਿੱਚ ਜੰਗ ਹੋਈ, 7,500 ਫੌਜ ਅਗਲੀ ਵਾਰੀ ਉਹਨਾਂ ਨੇ ਦੂਣੀ ਭੇਜੀ, 15,000 ਵਿੱਚੋਂ ਵੀ 2 ਬੰਦੇ ਜਿੰਦੇ ਛੱਡੇ ਸੀ ਗੁਰੂ ਸਾਹਿਬ ਜੀ ਨੇ ਇਹ ਦੱਸਣ ਜਾ ਕੇ ਵੀ ਉੱਥੋਂ ਦਾ ਪ੍ਰਬੰਧ ਕੀ ਹੈ। ਫਿਰ ਮੁੜ ਕੇ ਉਹਨਾਂ 75,000 ਫੌਜ ਲਿਆਂਦੀ, 75,000 ਫੌਜ ਵਿੱਚੋਂ ਉਹ ਬੰਦੇ ਬਚੇ ਸੀ ਜਿਹੜੇ ਝਾੜੀਆਂ ਦੇ ਉਹਲੇ ਹੋ ਗਏ ਸੀ, ਸਿਆਲ ਸੀ ਸੂਰ ਮਹਾਰਾਜ ਜਦੋਂ ਜੰਗ ਹੋਈ ਮਾਲਵੇ, ਉਹ ਬੰਦੇ ਬਚੇ ਜਿਹੜੇ ਧੂੜ ਦਾ ਫਾਇਦਾ ਲੈ ਕੇ ਅਤੇ ਝਾੜੀਆਂ ਦੇ ਉਹਲੇ ਹੋ ਕੇ ਨਿਕਲ ਕੇ, ਨਹੀਂ ਤਾਂ ਕੋਈ ਜਿੰਦਾ ਨਹੀਂ ਛੱਡਿਆ। ਕਰਤਾਰਪੁਰ 'ਤੇ 1,25,000 ਬੰਦਾ ਇਕੱਠਾ ਕਰ ਦਿੱਤਾ ਸੀ ਪੈਂਦੇ ਖਾਂ, 75,000 ਫੌਜ ਲਿਆਂਦੀ ਅਤੇ 25,000 ਬੰਦਾ ਉਹਨੇ ਗੁੱਜਰ ਸੱਜਦ ਅਤੇ ਪਠਾਣ ਅਤੇ ਲੁਟੇਰੇ ਇਹ ਪਿੰਡਾਂ ਵਿੱਚੋਂ ਇਕੱਠੇ ਕਰ ਲਏ ਸੀ, ਅਤੇ ਕਿਉਂਕਿ ਵਾਢੀਆਂ ਦੇ ਦਿਨ ਸੀ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ ਸਿੱਖ ਥੋੜ੍ਹੇ ਸੀ। ਉਹਨੇ 1,25,000 ਬੰਦਾ ਲਿਆ ਕੇ ਕਰਤਾਰਪੁਰ ਨੂੰ ਘੇੜਾ ਪਾ ਲਿਆ ਸੀ ਅਤੇ ਪੈਂਦੇ ਖਾਨ ਸਮੇਤ ਜਿੰਨੇ ਵੀ ਆਏ ਸਾਰੇ ਖੰਡੇ ਦੀ ਭੇਟ ਕਰ ਦਿੱਤੇ ਸੀ ਅਤੇ ਜਿੰਦਾ ਕੋਈ ਨਹੀਂ ਸੀ ਜਾਣ ਦਿੱਤਾ ਉੱਥੋਂ। ਇਹ ਪਹਿਲੀ ਵਾਰੀ ਇਤਿਹਾਸ ਵਿੱਚ ਹੋਇਆ ਸੀ ਕਿ ਇਸ ਦੇਸ਼ ਵਿੱਚ ਕੋਈ ਮਰਦ ਅਗੰਬੜਾ ਉੱਠ ਕੇ ਖਲੋਤਾ। ਆ ਨਿੱਕੀਆਂ ਨਿੱਕੀਆਂ ਰਿਆਸਤਾਂ ਵਾਲੇ ਰਾਜਪੂਤ ਲੋਕ ਗੁਰੂ ਸਾਹਿਬਾਨਾਂ ਦੀ ਵਿਰੋਧਤਾ ਤਾਂ ਕਰਦੇ ਰਹੇ ਪਰ ਇਹਨਾਂ ਕੋਲੋਂ ਬਣਿਆ ਕੱਖ ਨਹੀਂ। ਕਿਸੇ ਨੇ ਆਪਣੇ ਰਿਸ਼ਤੇ ਦੇ ਕੇ ਰਾਜ ਭਾਗ ਬਚਾਇਆ, ਕਿਸੇ ਨੇ ਕੁਛ ਦੇ ਕੇ, ਕਿਸੇ ਨੇ ਕੁਝ ਕਰਕੇ ਅਤੇ ਆਪਣਾ ਰਾਜ ਭਾਗ ਬਚਾਉਂਦੇ ਰਹੇ। ਇੱਕ ਨਿਰਮੋਲ ਜੰਗ ਦੇ ਮੈਦਾਨ ਵਿੱਚ ਜੇ ਡਟੇ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਖਲੋਤੇ ਅਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖਲੋਤੇ। ਗੁਰੂ ਸਾਹਿਬ ਦਾ ਜਿਹੜਾ ਪੋਤਾ ਸੀ ਉਹਨੇ ਵੀ ਅੱਗੋਂ ਜੋ ਕੀਤਾ ਸਾਰੀ ਦੁਨੀਆ ਜਾਣਦੀ ਹੈ। ਮੇਰੇ ਕਹਿਣ ਦਾ ਭਾਵ ਅੱਜ ਗੁਰਤਾ ਗੱਦੀ 'ਤੇ ਜਿਹੜੇ ਪਾਤਸ਼ਾਹ ਬੈਠੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਨਵੇਂ ਨਵੇਂ ਕੁਝ ਸਿੱਖਾਂ ਨੇ ਕਹਿਣਾ ਸ਼ੁਰੂ ਕੀਤਾ ਵੀ ਛੋਟੀ ਉਮਰ ਦਾ ਗੁਰੂ ਬਣਾਤਾ, ਐਲਾਨ ਬਹੁਤੇ ਕਰ ਦਿੱਤੇ ਨੇ ਅਤੇ ਇਹ ਐਲਾਨ ਪੂਰੇ ਕਿੱਦਾਂ ਹੋਣਗੇ।
अकल वाला बंदा चाहिदा सी, कोई सियाणा बंदा चाहिदा सी, पर उन्हां नूं ये नहीं पता जिहदे अंदर गुरु साहब जी दे सिर ते हथ रखे उहदे वर्गा सियाणा कोई नहीं हुंदा। जे उन्हां ने आख्या सी दिल्लीओं चंदू नूं बन्न के लियाऊंगा ते दिल्ली दी कैबिनेट दे विच्चों ही ऐलान करके ते उहदे नक विच नत्थ पा के भरी कैबिनेट दे विच्चों दिल्लीओं धू के चंदू नूं फिर उत्थे लाहौर लियांदा। उहो ही सतगुरु सी जिन्हें आख्या सी मैं एक एक बचन अपना पूरा करांगा। पहलों पहलों शक पै गया सी, पर दुनिया के शक फिर भाई गुरदास जी ने कढ़े ते ऐसे गुरु सच्चे पातशाह जी अज दे दिन गुरता गद्दी ते विराजमान होए सी। शब्द है तुम करो दया मेरे साईं, ऐसी मत दीजे मेरे ठाकुर सदा सदा तुद ध्याई। महाराज जी ओ मत अकल दो जिहदे नाल तुहाडा बचन मन्या जावे, नाम जपया जावे। जिहड़ा गुरु का बचन मन्नदा इस दुनिया विच अकल वाला ओ ही आ। जिस बंदे दे कोल गुरु साहब की रहत आ ओही बंदा अकल वाला, ओही बंदा सियाणा वा। जिहड़ा बंदा खाणा पीणा जाणदा ते फिरना तुरना जाणदा, इधर उधर नेरे सनेरे तुरिया फिरदा, ओहदी अकल मत किसे ने भी प्रवान नहीं कीती। सतगुरु जी कृपा करन वह अकलां मिलदियां किदां ने। शब्द के आरंभ तो हुण महाराज दस रहे हन तना श्री महला पंजवां पानी पखा पिसो संत आगे गुण गोविंद जस गाए। महाराज जी कृपा करो जेड़ी अकल लैण दा तरीका ए जेड़ा बंदा घरों ही अकल वाला सियाणा बन के आवे उस संगत विचों कुछ नहीं खट सकता। इत्थे आके कहना पऊगा भी महाराज जी मैं मूर्ख की केतक बात है, कोट पराधी तरिया रे गुर नानक जिन सुनिया देखिया से फिर गर्भास ना भरिया रे। लोकी कहिंदे दर्शन करो ते भला हो जांदा। इहदे विच दर्शन करन दा ढंग तरीका दस्या भी दर्शन करना किदां। दर्शन की गल बाद वेचा, पूरा सही ढंग नाल भी गुरु का दर्शन की है वह करन दी जाच पता किदां आउंदी है। गुर नानक जिन सुनिया पहलो तो बह के सुनो भी गुरु कहिंदा की है। जिन्हां ने गुरु साहब जी नूं सही ढंग नाल सुनिया ही नहीं उन्हां नूं ते दर्शन करन दी जाच ही नहीं आई। जिन्हां ने केवल अखां नाल वेख्या ते परकर्मा करके चल गए उन्हां नूं ते मारे कहिंदे ने सतगुर नूं सब को देखदा जेता जगत संसार डिठे मुक्त ना होवे जिचर शब्द ना करे विचार। गुरु कहिंदा की आ जिन्ना चिर वह गल्लां चंगी तरह बह के सुनदे ही नहीं अपने अंदर वसाउंदे ही नहीं ते दर्शन करन दी ते जाच ही नहीं आई। ते पढ़ी जाओ भी दर्शन परसियां गुरु का जन्म मरण दुख जाए। दर्शन परसन की पहलों जाच सीखो, पहलों ढंग तरीका सीखो। ये भी संगत की घाट आ। संगत विच घट आवे बंदा तो उन्होंने रहत का नहीं पता लगता भी मेरी रहत की है, उन्होंने पता ही लग सकता कि मर्यादा की है। जे सारी जिंदगी लंघ गई तो ये गल्लां ना सीखियां। महाराज कहिंदे सब तो पहली गल है भी गुर नानक जिन सुनिया पहलो बह के सिखा सुन भी तेरी रहत की है। मैं कितने बाहर खलोता सी ते लोकी जिथे मर्जी गल शुरू कर लेंदे आ। ये नहीं भी कोई बंदा तुरिया जांदा ते तुरे जांदे नूं दसो भी आ धर्म बारे दसो भी धर्म की तुरे तुरे जांदे आ भी कदी ये गल्लां हुंदियां ने। कि कम मैं खलोता होया सा तो उत्थे ये गल शुरू हो गई। मैं क्या पहलों तो यह थान नहीं सही जे गल शुरू की तो तेरे को भी उन्ना टाइम नहीं मेरे को भी इन्ना टाइम नहीं। कहता नहीं जी बस तुम बहुत ही अमृत की गल करते हो भी रहत रखो तुम रहत तो ज़्यादा गल करते हो। सिखी तो लिखे भी सिखी सिख्या गुर विचार। तो मैं क्या भी वीर मेरिया तेनों पता भी है भी तू कह की रहा वा। वो कहिंदा की है यदा मतलब की है। तो मैं क्या भी इवें सीख ही लिया ने गल बस वो क्या उन्हें बिल्कुल सही पर मतलब का नहीं पता। मारे कहिंदे सिखी पता की है सिखी सिखी बारे सुनो भाई सिखी किनू कहिंदे सिखी सिख्या गुर विचार। जिन्हां ने संगत विच बह के ते गुरु के शब्द की विचार सुनी गुरु की गल नूं चंगी तरह सुन के ते उस सिख्या नूं अंदर वसाया होया ना वह सिख वा। जिहदे पले गुरु की सिख्या नहीं हैगी वह बिल्कुल सिख नहीं हैगा। कह दिता उन्हें तो उन्होंने पता ही नहीं भी मैं की कह रहा वहां जा की नहीं। गरीब अनुवाद सच्चे पातशाह जी कहिंदे ने गुर नानक जिन सुनिया
ਪੇਖਿਆ ਜਿਨ੍ਹਾਂ ਨੇ ਪਹਿਲੋਂ ਗੁਰੂ ਕੀ ਵਿਚਾਰ ਨੂੰ ਆਪਣੇ ਅੰਦਰ ਵਸਾਇਆ ਉਹਨਾਂ ਹੀ ਗੁਰੂ ਦਾ ਦਰਸ਼ਨ ਸਹੀ ਢੰਗ ਨਾਲ ਕੀਤਾ ਵਾ ਨਹੀਂ ਤੇ ਲੋਕਾਂ ਨੂੰ ਦਰਸ਼ਨ ਕਰਨ ਦੀ ਜਾਚ ਨਹੀਂ ਆਈ ਜਿਹਨੂੰ ਦਰਸ਼ਨ ਕਰਨ ਦੀ ਜਾਚ ਨਹੀਂ ਆਈ ਮਹਾਰਾਜ ਕਹਿੰਦੇ ਨੇ ਜਿੰਨੇ ਮਰਜ਼ੀ ਵੇਖਣ ਮੈਨੂੰ ਵੇਖਣ ਦੇ ਨਾਲ ਕਿਸੇ ਦਾ ਭਲਾ ਨਹੀਂ ਹੋ ਚੱਲਿਆ ਮੈਨੂੰ ਵੇਖਣ ਦਾ ਵੀ ਕੋਈ ਢੰਗ ਤਰੀਕਾ ਵਾ ਅਤੇ ਉਹਨੂੰ ਵੇਖਣਾ ਕਿਵੇਂ ਆ ਫਿਰ ਵੇਖਣਾ ਇਹ ਆ ਮਹਾਰਾਜ ਜੀ ਦਇਆ ਕਰੋ ਕਿਹੜੀ ਦਇਆ ਕਰੀਏ ਪਾਣੀ ਪੱਖਾ ਪੀਸੋ ਸੰਤ ਆਗਾ ਆਹ ਜਿਹੜੇ ਤੇਰੇ ਗੁਰਮੁਖ ਨੇ ਜਿਹੜੀ ਤੇਰੀ ਸੰਗਤ ਆ ਤੂੰ ਮੇਰੇ 'ਤੇ ਕਿਰਪਾ ਕਰ ਇੰਨਾ ਕੁ ਟਾਈਮ ਮੇਰੇ ਕੋਲ ਹੋਵੇ ਵੀ ਮੈਂ ਤੇਰੀ ਸੰਗਤ ਦੀ ਹੱਥੀਂ ਸੇਵਾ ਕਰ ਸਕਾਂ ਕਿਉਂਕਿ ਜੋ ਕੁਝ ਸੰਗਤ ਵਿੱਚੋਂ ਮਿਲਦਾ ਉਹ ਜਿੰਨੀਆਂ ਮਰਜ਼ੀ ਕਿਤਾਬਾਂ ਪੜ੍ਹ ਲਓ ਘਰ ਬੈਠੇ ਜਿੰਨੇ ਮਰਜ਼ੀ ਅਭਿਆਸ ਕਰ ਲਓ ਉਹ ਕੱਖ ਵੀ ਨਹੀਂ ਨਿਕਲਦਾ ਉਹਦੇ ਵਿੱਚੋਂ ਉਹ ਬੰਦੇ ਨੂੰ ਹੰਕਾਰ ਆਉਂਦਾ ਵੀ ਮੈਂ ਇੰਨਾ ਪੜ੍ਹਿਆ ਵਾਂ ਮੈਂ ਇੰਨਾ ਚੌਂਕੜਾ ਮਾਰਿਆ ਮਹਾਰਾਜ ਜੀ ਮੇਰੇ 'ਤੇ ਦਇਆ ਕਰੋ ਵੀ ਪਾਣੀ ਪੱਖਾ ਪੀਸੋ ਸੰਤ ਆਗੈ ਗੁਣ ਗੋਬਿੰਦ ਜਸ ਗਾਈ ਜਦੋਂ ਮੈਂ ਤੇਰੀ ਸੰਗਤ ਨੂੰ ਜਲ ਛਕਾਵਾਂ ਜਦੋਂ ਤੇਰੀ ਸੰਗਤ ਨੂੰ ਮੈਂ ਪ੍ਰਸ਼ਾਦਾ ਛਕਾਵਾਂ ਕਿਸੇ ਵੀ ਢੰਗ ਦੀ ਸੇਵਾ ਕਰਾਂ ਅਤੇ ਉਹ ਧਿਆਨ ਮੇਰਾ ਇਹ ਨਾ ਹੋਵੇ ਵੀ ਮੈਂ ਇੰਨੀ ਸੇਵਾ ਕਰ ਦਿੱਤੀ ਆ ਜਾਂ ਇੰਨਾ ਚਿਰ ਹੋ ਗਿਆ ਮੈਨੂੰ ਸੇਵਾ ਕਰ ਰਹੇ ਨੂੰ ਧਿਆਨ ਮੇਰਾ ਹੋਵੇ ਤੇਰੇ ਚਰਨਾਂ ਵਿੱਚ ਅਤੇ ਮੇਰੇ ਮੁੱਖ ਤੋਂ ਚੱਲਦਾ ਰਹੇ ਵਾਹਿਗੁਰੂ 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 ਸਭ ਤੋਂ ਪਹਿਲੋਂ ਇਹ ਤਰੀਕਾ ਹੈ ਸੰਗਤ ਦੇ ਸੇਵਾਦਾਰ ਬਣਨਾ ਜਿਹੜਾ ਸੰਗਤ ਦਾ ਸੇਵਾਦਾਰ ਨਹੀਂ ਬਣਦਾ ਉਹਦੇ ਅੰਦਰ ਗੁਰੂ ਕੀ ਬਖਸ਼ਿਸ਼ ਨਹੀਂ ਆ ਸਕਦੀ ਭਾਈ ਗੁਰਦਾਸ ਜੀ ਨੇ ਜੇ ਲਿਖਿਆ ਪੈਰੀ ਪੈ ਪਾ ਖਾਕ ਹੋਏ ਛੱਡ ਮਣੀ ਮਨੂਰੀ ਮਣੀ ਕਹਿੰਦੇ ਨੇ ਮਾਇਆ ਨੂੰ ਮਹਾਰਾਜ ਕਹਿੰਦੇ ਕਿੱਡਾ ਵੀ ਅਮੀਰ ਕਿਉਂ ਨਾ ਹੋਵੇਂ ਕਿੱਡਾ ਵੀ ਤੂੰ ਉੱਚੀ ਸੁੱਚੀ ਕਿਤੇ ਪਦਵੀ 'ਤੇ ਕਿਉਂ ਨਾ ਬੈਠਾ ਹੋਵੇਂ ਜਦੋਂ ਸੰਗਤ ਵਿੱਚ ਆਵੇਂ ਤਾਂ ਸੰਗਤ ਦੇ ਚਰਨਾਂ 'ਚ ਝੁੱਕ ਜਾ ਇੱਥੇ ਜਿੰਨਾ ਕੁ ਨੀਵਾਂ ਹੋਊਗਾ ਓਨੀ ਬਖਸ਼ਿਸ਼ ਉਹਦੀ ਝੋਲੀ ਵਿੱਚ ਪਏਗੀ ਪਾਣੀ ਪੱਖਾ ਪੀਸੋ ਸੰਤ ਆਗੈ ਗੁਣ ਗੋਬਿੰਦ ਜਸ ਗਾਈ ਇਹ ਮੇਰੇ 'ਤੇ ਕਿਰਪਾ ਕਰੋ ਜੀ ਸਾਸ ਸਾਸ ਮਨ ਨਾਮ ਸਮਰੈ ਇੱਕ ਇਹ ਵੀ ਮੇਰੇ 'ਤੇ ਕਿਰਪਾ ਕਰੋ ਜੀ ਮੈਂ ਹਰ ਵੇਲੇ ਨਾਮ ਦੀ ਸੰਭਾਲ ਕਰਾਂ ਜੇ ਮੇਰੇ 'ਤੇ ਦਇਆ ਆਪ ਜੀ ਐਡੀ ਵੱਡੀ ਕਿਰਪਾ ਕਰ ਦਿਓ ਵੀ ਮੇਰਾ ਕੋਈ ਵੀ ਸਵਾਸ ਤੇਰੇ ਨਾਮ ਤੋਂ ਤੇਰੀ ਯਾਦ ਤੋਂ ਬਿਨਾਂ ਸੱਖਣਾ ਹੀ ਨਾ ਜਾਵੇ ਹਰ ਵੇਲੇ ਤੇਰੇ ਚਰਨਾਂ ਦੇ ਵਿੱਚ ਮੇਰੀ ਲਿਵ ਲੱਗੀ ਰਵੇ ਬਿਸਰਾਮ ਨਿਧ ਪਾਈ ਨਿਧ ਕਹਿੰਦੇ ਨੇ ਖਜ਼ਾਨੇ ਨੂੰ ਮੈਨੂੰ ਦੁਨੀਆਂ ਦੇ ਖਜ਼ਾਨੇ ਨਹੀਂ ਚਾਹੀਦੇ ਮਹਾਰਾਜ ਜੀ ਉਹ ਤਾਂ ਇੱਥੋਂ ਛੱਡ ਕੇ ਚਲੇ ਜਾਵਾਂਗੇ ਉਹ ਤਾਂ ਤੁਸੀਂ ਦੇ ਦੇਣਾ ਵਾ ਜਿਹਨੂੰ ਪੈਦਾ ਕੀਤਾ ਉਹਨੂੰ ਸਭ ਕੁਝ ਤੁਸੀਂ ਦਿਓਗੇ ਇਹ ਕਿਰਪਾ ਕਰੋ ਵੀ ਮੈਨੂੰ ਤੇਰੀ ਬਖਸ਼ਿਸ਼ ਮਿਲੇ ਤੇਰੇ ਚਰਨਾਂ ਵਿੱਚ ਮੇਰਾ ਚਿੱਤ ਜੁੜਿਆ ਰਵੇ ਮਹਾਰਾਜ ਜੀ ਇਹਦੇ ਤੋਂ ਵੱਡਾ ਖਜ਼ਾਨਾ ਨਹੀਂ ਕੋਈ ਜਿਹਨੂੰ ਇਹ ਖਜ਼ਾਨਾ ਮਿਲ ਗਿਆ ਭਟਕਦਾ ਹੋਇਆ ਉਹਦਾ ਮਨ ਵਿਸ਼ਰਾਮ ਕਰ ਜਾਂਦਾ ਟਿਕ ਜਾਂਦਾ ਹੈ ਜੀ ਤੁਮ ਕਰੋ ਦਇਆ ਮੇਰੇ ਸਾਈਂ ਇਹ ਮੇਰੇ ਤੇ ਦਇਆ ਕਰੋ ਮੇਰੇ ਮਾਲਕ ਵਾਹਿਗੁਰੂ ਜੀ ਐਸੀ ਮਤ ਜਿਜੇ ਮੇਰੇ ਠਾਕਰ ਕਿਉਂਕਿ ਮਤ ਦਓਗੇ ਤੇ ਮਹਾਰਾਜ ਜੀ ਫੇਰ ਹੀ ਪਤਾ ਲੱਗੂ ਵੀ ਸੇਵਾ ਕੀ ਹੈ ਮਤ ਤੋਂ ਬਿਨਾਂ ਤਾਂ ਗੱਲ ਨਹੀਂ ਨਾ ਬਣਦੀ ਆ ਪਟਿਆਲੇ ਵਾਲਾ ਜਿਹੜਾ ਬਾਬਾ ਆਲਾ ਸਿੰਘ ਉਹ ਪਟਿਆਲਾ ਤਾਂ ਉਹਦੇ ਨਾਂ 'ਤੇ ਪਿਆ ਵੀ ਸ਼ਹਿਰ ਦਾ ਨਾਂ 'ਤੇ ਪੱਟੀ ਸੀ ਅਤੇ ਆਲਾ ਸਿੰਘ ਦੀ ਰਿਆਸਤ ਉਹਨਾਂ ਦੀ ਇੱਕ ਮਿਸਲ ਸੀ ਹਾਲਾਂਕਿ ਖਾਲਸਾ ਪੰਥ ਨੇ ਬਾਬਾ ਆਲਾ ਸਿੰਘ ਦੀ ਮਿਸਲ ਨੂੰ ਆਪਣੇ ਮਿਸਲਾਂ ਦੇ ਵਿੱਚ ਸ਼ਾਮਿਲ ਨਹੀਂ ਕੀਤਾ ਉਹਨੂੰ ਕੋਈ ਦਿੱਤਾ ਨਹੀਂ ਵੀ ਇਹ ਖਾਲਸੇ ਪੰਥ ਵਿੱਚੋਂ ਕਿਉਂਕਿ ਬਾਬਾ ਆਲਾ ਸਿੰਘ ਦਾ ਕੰਮ ਹੁੰਦਾ ਸੀ ਮੁਗਲਾਂ ਦਾ ਜ਼ੋਰ ਪਿਆ ਤਾਂ ਉਹਨਾਂ ਨਾਲ ਹੋ ਜਾਂਦਾ ਸੀ ਜੇ ਸਿੱਖਾਂ ਦਾ ਜ਼ੋਰ ਪੈਂਦਾ ਸੀ ਤਾਂ ਇਹਨਾਂ ਨਾਲ ਹੋ ਜਾਂਦਾ ਸੀ ਪਟਿਆਲੇ ਵਾਲਾ ਜਿਹੜਾ ਆਲਾ ਸੀ ਉਹ ਚਲੋ ਬੜੀ ਲੰਮੀ ਗੱਲ ਆ ਪੰਥ ਨੇ 12 ਮਿਸਲਾਂ ਦੇ ਵਿੱਚ 12 ਹੀ ਰੱਖੀਆਂ ਉਹ 13ਵੀਂ ਸੀ ਪਰ ਉਹਨੂੰ ਖਾਲਸੇ ਪੰਥ ਦੀ ਮਿਸਲ ਵਿੱਚ ਸ਼ਾਮਿਲ ਨਹੀਂ ਕੀਤਾ ਕਿਉਂਕਿ ਉਹਦਾ ਸਟੈਂਡ ਨਹੀਂ ਸੀ ਕੋਈ ਵੀ ਹੈਗਾ ਜਿੱਧਰ ਨੂੰ ਮਰਜ਼ੀ ਘੁੰਮ ਜਾਂਦਾ ਸੀ ਚਲੋ ਰਾਜਾ ਸੀ ਉਸ ਰਿਆਸਤ ਦਾ ਮਾਲਕ ਸੀ ਉੱਧਰ ਅਤੇ ਉਹ ਲੰਗਰ ਚੱਲ ਰਿਹਾ ਅਤੇ ਉਹ ਦੋਵੇਂ ਜੀ ਸੇਵਾ ਕਰਦੇ ਆ ਉਹਦੀ ਘਰਵਾਲੀ ਸੇਵਾ ਕਰਦੀ ਨਾਲ ਅਤੇ ਹੁਣ ਸਾਰੀ ਸੰਗਤ ਦਾ ਸੁਭਾਅ ਇੱਕੋ ਜਿਹਾ ਨਹੀਂ ਹੁੰਦਾ ਇੱਕ ਨਿਹੰਗ ਸਿੰਘ ਪ੍ਰਸ਼ਾਦਾ ਛਕਦਾ ਸੀ ਬਾਣੀ ਦੇ ਸਾਰੇ ਇਹੋ ਹੀ ਹੁੰਦੇ ਸੀ ਉਸ ਵੇਲੇ ਸਾਰਿਆਂ ਦੇ ਅਤੇ ਕਾਲਾ ਸੀ ਨਿਹੰਗ ਸਿੰਘ ਵੀ ਅਤੇ ਕਾਲੀ ਸੀ ਉਹਦੀ ਪਤਨੀ ਵੀ ਉਹ ਦਾਲ ਵਰਤਾਉਂਦੀ ਆ ਅਤੇ ਉਹ ਦਾਲ ਪ੍ਰਸ਼ਾਦੇ 'ਤੇ ਸੀ
ਤੇ ਉਹ ਦਾਲ ਜਦੋਂ ਵਰਤਾਈ ਤੇ ਉਹ ਦਾਲ ਗਰਮ ਸੀ ਤੇ ਉਹ ਪ੍ਰਸ਼ਾਦੇ ਨੂੰ ਪਾਟ ਗਿਆ ਪ੍ਰਸ਼ਾਦਾ ਤੇ ਹੱਥਾਂ ਤੇ ਪਈ ਪੈ ਜਾਂਦੀ ਹੁੰਦੀ ਕਈ ਵਾਰੀ ਤੇ ਉਹ ਨਿਹੰਗ ਸਿੰਘ ਕਹਿੰਦਾ ਵੀ ਦਾਲ ਗਰਮ ਆ ਇਹਦਾ ਕੀ ਕਰਾਂ ਮੈਂ ਤੇ ਉਹ ਅੱਗੋਂ ਕਹਿੰਦੀ ਫਿਰ ਮੇਰੇ ਸਿਰ 'ਚ ਪਾ ਦੇ ਉਹਨੇ ਉਹਦੇ ਸਿਰ 'ਚ ਪਾ ਦਿੱਤੀ ਜਦੋਂ ਉਹਦੇ ਸਿਰ 'ਚ ਪਾ ਦਿੱਤੀ ਤੇ ਉਹ ਫਿਰ ਹਾਏ ਹਾਏ ਡੈਪੀ ਕਰਨ ਚਲੋ ਕਿਸੇ ਨੇ ਪਾਣੀ ਪਾਇਆ ਸਿਰ ਦੇ ਵਿੱਚ ਦਾਲ ਦੂਲ ਕੱਢੀ ਉਹਦੇ ਸਿਰ ਦੇ ਵਿੱਚੋਂ ਉਹਨੇ ਜਾ ਕੇ ਆਪਣੇ ਪਤੀ ਨੂੰ ਆਖਿਆ ਉਹ ਰਿਆਸਤ ਦਾ ਰਾਜਾ ਸੀ ਆਲਾ ਸਿੰਘ ਉਹਨੇ ਕਿਹਾ ਵੀ ਇਹੋ ਜਿਹੇ ਇਹਨਾਂ ਨੂੰ ਰੋਟੀ ਪਾਣੀ ਖਵਾਲ ਦਿਓ ਵੀ ਇਹਨੇ ਮੇਰੇ ਸਿਰ 'ਚ ਦਾਲ ਪਾ ਦਿੱਤੀ ਹੈ ਬਾਅਦ ਵਿੱਚ ਪੁੱਛਿਆ ਵੀ ਹੋਇਆ ਕੀ ਆ ਉਹ ਆਉਂਦੀ ਹੈ ਵੀ ਮੈਂ ਆਹ ਗੱਲ ਹੋਈ ਇਹਨੇ ਕਿਹਾ ਕੀ ਕਰਾਂ ਤਾਂ ਮੈਂ ਕਿਹਾ ਸਿਰ 'ਚ ਪਾ ਦਿਓ ਅਤੇ ਇਹਨੇ ਸੱਚੀ ਮੁੱਚੀ ਪਾ ਦਿੱਤੀ ਹੈ ਇਸ ਬੰਦੇ ਨੂੰ ਹੁਣ ਸਜ਼ਾ ਦੇਣੀ ਚਾਹੀਦੀ ਹੈ ਇਸ ਬੰਦੇ ਨੂੰ ਇੱਦਾਂ ਨਹੀਂ ਛੱਡਣਾ ਬਿਲਕੁਲ ਵੀ ਇਹਨੂੰ ਸਜ਼ਾ ਦਿਓ ਪਤਾ ਲੱਗੇ ਵੀ ਇੱਦਾਂ ਇਹ ਕਰਨ ਦਾ ਫਲ ਕੀ ਆ ਫਿਰ ਉੱਥੇ ਉਹ ਸਿਆਣਾ ਸੀ ਉਹਨੇ ਆਖਿਆ ਸੁਣ ਮੇਰੀ ਗੱਲ ਤੂੰ ਹੁਣ ਰਾਣੀ ਬਣੀ ਆ ਨਾ ਮੇਰੇ ਨਾਲ ਵਿਆਹੀ ਆ ਉਹਨੇ ਕਿਹਾ ਹਾਂ ਮੇਰੇ ਨਾਲ ਵਿਆਹੀ ਆ ਤਾਂ ਉਹਨੇ ਆਖਿਆ ਸੰਗਤ ਦਾ ਸਤਿਕਾਰ ਵੱਧ ਤੋਂ ਵੱਧ ਕਰ ਪਹਿਲੀ ਗੱਲ ਤਾਂ ਵੀ ਇਹਨੂੰ ਦਾਲ ਨਹੀਂ ਸੀ ਸਿਰ 'ਚ ਪਾਉਣੀ ਚਾਹੀਦੀ ਇਹ ਇਹਦੀ ਗਲਤੀ ਆ ਪਰ ਜੇ ਉਹਦੇ ਕੋਲੋਂ ਗਲਤੀ ਹੋ ਗਈ ਆ ਤਾਂ ਇਹਨਾਂ ਸਿੱਖਾਂ ਦਾ ਅਹਿਸਾਨ ਮੰਨ ਮਤ ਵਾਲੀ ਗੱਲ ਕਰਦੇ ਹਾਂ ਵੀ ਜੇ ਅਕਲ ਹੋਵੇ ਤਾਂ ਵਿਗੜੀ ਗੱਲ ਨੂੰ ਲੋਕ ਕਿੱਦਾਂ ਸਵਾਰ ਲੈਂਦੇ ਆ ਨਹੀਂ ਤਾਂ ਰਾਣੀ ਅੜ ਜੇ ਵੀ ਇਹਨੂੰ ਸਜ਼ਾ ਦੇਣੀ ਆ ਅਤੇ ਉਹਨੂੰ ਸਜ਼ਾ ਮਿਲਣੀ ਮਿਲਣੀ ਸੀ ਰਾਣੀ ਅਤੇ ਰਾਜੇ ਵਿੱਚ ਫਰਕ ਕੀ ਹੈ ਰਾਜੇ ਨੇ ਅਕਲ ਮਤ ਵਾਲਾ ਸੀ ਉਹਨੇ ਐਸੇ ਢੰਗ ਨਾਲ ਗੱਲ ਕੀਤੀ ਉਹ ਕਹਿੰਦਾ ਇਹਨਾਂ ਦਾ ਅਹਿਸਾਨ ਮੰਨ ਉਹ ਆਉਂਦੀ ਵੀ ਕਾਹਦਾ ਅਹਿਸਾਨ ਉਹ ਆਉਂਦਾ ਤੈਨੂੰ ਪਤਾ ਜਦੋਂ ਤੂੰ ਹੋਈ ਸੀ ਅਤੇ ਤੇਰੇ ਬਾਪ ਨੇ ਰਾਤ ਤੇਰਾ ਜਨਮ ਹੋਇਆ ਉਦੋਂ ਜਿਹੜੇ ਤਗੜੇ ਲੋਕ ਸੀ ਕੁੜੀਆਂ ਮਾਰ ਦਿੰਦੇ ਸੀ ਲੋਕਾਂ ਦੀਆਂ ਧੀਆਂ ਲਿਆਉਂਦੇ ਸੀ ਵਿਆਹ ਕੇ ਅਤੇ ਆਪਣੀ ਧੀ ਕੋ ਗਲਤ ਕੰਮ ਨਾ ਕਰੇ ਆਪਣੀਆਂ ਧੀਆਂ ਮਾਰ ਦਿੰਦੇ ਸੀ ਲੋਕ ਇਹ ਪੁਰਾਣੀਆਂ ਗੱਲਾਂ ਨੇ ਕੁਝ ਨਾਲੇ ਮੁਗਲਾਂ ਦਾ ਡਰ ਹੁੰਦਾ ਸੀ ਵੀ ਉਹ ਮੁਗਲਾਂ ਖਰਾਬੀ ਕਰਦੇ ਆ ਧੀਆਂ ਮਾਰ ਦਿਓ ਚਲੋ ਮਹਾਰਾਜ ਨੇ ਬੜੀ ਇਸ ਗੱਲ ਦੀ ਪੈਰਵਾਈ ਕੀਤੀ ਉਹਨੇ ਕਿਹਾ ਜਦੋਂ ਤੇਰਾ ਜਨਮ ਹੋਇਆ ਤੇਰਾ ਬਾਪ ਫਿਰ ਮਨੇਰੇ ਗਿਆ ਬਾਹਰ ਅਤੇ ਮਨੇਰ ਸਾਰ ਬਾਹਰ ਅੰਦਰ ਜਾਣਾ ਸੀ ਅਤੇ ਤੈਨੂੰ ਚੁੱਕ ਕੇ ਲੈ ਗਿਆ ਸੀ ਟੋਆ ਕੱਟ ਕੇ ਅਤੇ ਟੋਏ ਦੇ ਵਿੱਚ ਰੱਖ ਦਿੱਤੀ ਸੀ ਤੂੰ ਅਤੇ ਜਦੋਂ ਉੱਤੇ ਮਿੱਟੀ ਪਾਉਣ ਲੱਗਾ ਤਾਂ ਇੱਕ ਅੰਮ੍ਰਿਤ ਵੇਲੇ ਨਿਹੰਗ ਸਿੰਘ ਉੱਧਰੋਂ ਦੀ ਲੰਘਿਆ ਅਤੇ ਉਹਨੇ ਆਖਿਆ ਉਹ ਕੀ ਕਰਨ ਲੱਗਾ ਉਹਨੇ ਗਾਹ ਹੋ ਕੇ ਵੇਖਿਆ ਅਤੇ ਉਹ ਆਪਣੀ ਧੀ ਨੂੰ ਨੱਪਣ ਲੱਗਾ ਸੀ ਜਿੰਦੀ ਨੂੰ ਨੱਪ ਕੇ ਮਿੱਟੀ ਪਾ ਕੇ ਉਹਨੇ ਆ ਜਾਣਾ ਸੀ ਉਹ ਕਹਿੰਦਾ ਧੀਆਂ ਦੇ ਦੁੱਖ ਬੜੇ ਹੁੰਦੇ ਆ ਇਸ ਕਰਕੇ ਸਾਡੇ ਕੋਲ ਨਹੀਂ ਇਹ ਸਾਂਭੀ ਜਾਣੀ ਅਸੀਂ ਮਾਰ ਦੇਣ ਲੱਗੇ ਹਾਂ ਅਤੇ ਉਹ ਅੰਮ੍ਰਿਤ ਵੇਲੇ ਦਾ ਨਿਤਨੇਮੀ ਅਭਿਆਸੀ ਸਿੱਖ ਸੀ ਉਹਨੇ ਉਸ ਵੇਲੇ ਤੇਰੇ ਬਾਪ ਨੂੰ ਕਿਹਾ ਸੀ ਇਹਨੂੰ ਨੱਪ ਨਾ ਇਹ ਘਰ ਨੂੰ ਲੈ ਜਾ ਇਹਨੂੰ ਦੁੱਖ ਨਹੀਂ ਕੋਈ ਪਊਗਾ ਤੇਰੀ ਧੀ ਰਾਣੀ ਬਣੂੰਗੀ ਉਹ ਅੰਮ੍ਰਿਤ ਵੇਲੇ ਇੱਕ ਸਿੱਖ ਦਾ ਕਿਹਾ ਹੋਇਆ ਬਚਨ ਅਤੇ ਤੇਰੀਆਂ ਬਾਕੀ ਭੈਣਾਂ ਰਾਣੀਆਂ ਕਿਉਂ ਨਹੀਂ ਬਣ ਗਈਆਂ ਸੰਗਤ ਦੇ ਕਹਿਣ ਅਤੇ ਸਿੱਖਾਂ ਦੇ ਕਹਿਣ 'ਤੇ ਤੂੰ ਰਾਣੀ ਬਣੀ ਆ ਅਤੇ ਜੇ ਕਿਤੇ ਇੱਕ ਸਿੱਖ ਕੋ ਗਲਤੀ ਹੋ ਵੀ ਗਈ ਆ ਤਾਂ ਗੱਲ ਨੂੰ ਨੱਪ ਦਿਓ ਲੋਕਾਂ ਨੇ ਆਖਿਆ ਆਹ ਤਾਂ ਹੋਈ ਨਾ ਅਕਲ ਜੇ ਵੱਡੀ ਤੋਂ ਵੱਡੀ ਗੱਲ ਵੀ ਹੋਵੇ ਤਾਂ ਸਿਆਣਾ ਬੰਦਾ ਉਹਨੂੰ ਨੱਪ ਲੈਂਦਾ ਅਤੇ ਨਿਆਣੇ ਲੋਕ ਜਿਹੜੇ ਮਤ ਦੇ ਹੌਲੇ ਨੇ ਉਹ ਨਿੱਕੀ ਗੱਲ ਨੂੰ ਵੀ ਹਵਾ ਦੇ ਕੇ ਤਾਂ ਬਹੁਤ ਜ਼ਿਆਦਾ ਉਹ ਜਿਹੜੀ ਜਿਹਦੇ ਸਿਰ 'ਚ ਦਾਲ ਪੈ ਗਈ ਸੀ ਨਾ ਰਾਣੀ ਹੁੰਦਿਆਂ ਵੀ ਉਹਨੇ ਨਿਹੰਗ ਸਿੰਘ ਦੇ ਅੱਗੇ ਹੱਥ ਜੋੜ ਕੇ ਆਖਿਆ ਕੋਈ ਨਹੀਂ ਜੀ ਤੁਹਾਡੀ ਚਰਨ ਧੂੜੀ ਆ ਕੋਈ ਗੱਲ ਨਹੀਂ ਜੇ ਪੈ ਗਈ ਆ ਤਾਂ ਫੇਕ ਆ ਦੋਵਾਂ ਨੂੰ ਸਮਝਾ ਕੇ ਗੱਲ ਨਬੇੜ ਦਿੱਤੀ ਮਹਾਰੇ ਕਹਿੰਦੇ ਨੇ ਸੱਚੇ ਪਾਤਸ਼ਾਹ ਇਹੋ ਜਿਹੀ ਮਤ ਦਿਓ ਵੀ ਸੰਗਤ ਵਿੱਚ ਜਿੰਨੇ ਵੀ ਆਉਂਦੇ ਨੇ ਸਾਰੇ ਸਾਧ ਨਹੀਂ ਹੁੰਦੇ ਸਾਰੇ ਨੇਕ ਨਹੀਂ ਹੁੰਦੇ ਗਲਤੀਆਂ ਸਾਰਿਆਂ ਕੋਲ ਹੋ ਜਾਂਦੀਆਂ ਪਰ ਤੂੰ ਮੇਰੇ 'ਚ ਇਹੋ ਜਿਹੀ ਮਤ ਦੇ ਵੀ ਇਹਨਾਂ ਗਲਤੀਆਂ ਦੇ ਵਿੱਚੋਂ ਦੀ ਹੁੰਦਿਆਂ ਹੋਇਆਂ ਵੀ ਮੈਂ ਤੇਰੇ ਚਰਨਾਂ ਤੱਕ ਪਹੁੰਚ ਜਾਵਾਂ ਐਸੀ ਮੇਰੇ 'ਤੇ ਕਿਰਪਾ ਕਰੋ ਜੀ ਸਦਾ ਸਦਾ ਦੁੱਧ ਧਿਆਈ ਦਇਆ ਕਰੋ ਅਸੀਂ ਤੁਹਾਨੂੰ ਸਦਾ ਨਾਮ ਤੁਹਾਡਾ ਜਪਦੇ ਰਹੀਏ ਕੇਵਲ ਨਾਮ ਵੱਲ ਹੀ ਸੁਰਤ ਹੋਵੇ ਰਹਾਉ ਤੁਮਰੀ ਕਿਰਪਾ ਤੇ ਮੋਹ ਮਨ ਛੁਟਾਏ ਮਹਾਰਾਜ ਜੀ ਮੋਹ ਨਹੀਂ ਖਲੋਣ ਦਿੰਦਾ ਮਾਣ ਹੰਕਾਰ ਨਹੀਂ ਖਲੋਣ ਦਿੰਦਾ ਤੁਸੀਂ ਕਿਰਪਾ ਕਰੋ ਤੇ ਇਹਦੇ ਤੋਂ ਮੇਰਾ ਛੁਟਕਾਰਾ ਹੋਵੇ ਬਿਨ ਸਜਾਏ ਪਰਮਾਈ ਇਹ ਬਾਰ ਬਾਰ ਭਰਮਾ ਲੈਂਦੇ ਨੇ ਆਪਣੇ ਪਿੱਛੇ ਲਾ ਲੈਂਦੇ ਨੇ ਇਹਨਾਂ ਤੋਂ ਖਹਿੜਾ ਛੁੱਟ ਜਾਏ ਜੇ ਤੁਸੀਂ ਕਿਰਪਾ ਕਰੋ ਆਨੰਦ ਰੂਪ ਰਹੋ ਸਭ ਮਦੇ ਤੁਹਾਡੀ ਕਿਰਪਾ ਦੇ ਨਾਲ ਆਨੰਦ ਸਰੂਪ ਪਰਮੇਸ਼ਰ ਸਾਰਿਆਂ ਦੇ ਵਿੱਚ ਵਸਿਆ ਹੋਇਆ ਮੈਨੂੰ ਦਿਸ ਜਾਵੇ ਜਤ ਕਤ ਪਿਖ ਜਾਏ ਤੁਸੀਂ ਕਿਰਪਾ ਕਰੋਗੇ ਤੇ ਸਾਰੇ ਪਾਸੇ ਤੁਸੀਂ ਵਸੇ ਹੋਏ ਦੇਹੋਗੇ ਕੋਈ ਸ਼ਰੀਕਾ ਨਹੀਂ ਕੋਈ ਵੈਰੀ ਦੁਸ਼ਮਣ ਨਹੀਂ ਫਿਰ ਦੇਹੇਗਾ ਦਿਆਲੀ ਕਿਰਪਾਲੀ ਕਿਰਪਾ ਨਿਦ ਪਤਿਤ ਪਾਵਨ ਗੋਸਾਈ ਹੇ ਦਿਆਲੂ ਹੇ ਕਿਰਪਾਲੂ ਕਿਰਪਾ ਕਰਨ ਵਾਲੇ
हे पापियां नूं भी पवित्र करन वाले महाराज, गुणागारां नूं भी बख्श लैण वाले सच्चे पातशाह, तेरे अगे मेरी अरदास है। गोट सुखे आनंद राज सब बुझी है, नानक तृप्त लगाई। कोट सुख आनंद राज पाए, मुख ते निमक बलाई। तुसी जे कृपा करो अपने मुख तो एक वारी आवाज मार दियो ते महाराज जी तुहाडी इन्नी बख्शिश होवे वे मैनूं इन्ना आनंद मिले जिदां करोड़ां राज भाग प्राप्त कर ले। जे तुसी बुलाओ तां ही रविदास जी ने आख्या ना महाराज जी, कारण कवन अबोल, बोलदे क्यों नहीं, जे तुसी बोलो ते सारी दुनिया दे सुख मैनूं प्राप्त हो जांदे हन। जाप ताप भक्ति सापुरी, जदों तुसी किसे दे वल हुंदे हो ते जाप ताप भक्ति जिहड़ी आ तुहाडे घर प्रवान हो जांदी है जी। जो प्रभ कह मन भाई, जिन्ना चिर तुसी प्रवान नहीं कीती की आखीए भी मैं की आ, सिख आ के गुरमुख वां के मैं की आ, जिदन तुसी प्रवान करो ਉਦਣ ਹੀ ਮਹਾਰਾਜ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਨਾਮ ਜਪਤੇ ਤ੍ਰਿਸ਼ਨਾ ਬਜ ਸਭ ਬੁਝੀ ਹੈ। ਕਿਰਪਾ ਕਰੋ ਨਾਮ ਹੀ ਦਿਓ, ਨਾਮ ਦੇ ਵਿੱਚ ਹੀ ਸਾਰੇ ਸੁੱਖ ਨੇ, ਨਾਮ ਜਪਣ ਨਾਲ ਹੀ ਤ੍ਰਿਸ਼ਨਾ ਬੁਝਦੀ ਹੈ ਜੀ। ਨਾਨਕ ਤ੍ਰਿਪਤ ਅਗਾਈ, ਜਨਮਾਂ ਜਨਮਾਂ ਦਾ ਭੁੱਖਾ ਬੰਦਾ ਤੇਰੀ ਸਿਫਤ ਕਰਕੇ ਰੱਜ ਜਾਂਦਾ ਹੈ। ਜਿਹੜਾ ਬਾਰ ਬਾਰ ਮਨ ਭਟਕਦਾ ਹੈ ਤੁਸੀਂ ਨਾਮ ਜਪਾਓ ਤੇ ਮਨ ਉਸੇ ਵੇਲੇ ਟਿਕ ਜਾਂਦਾ ਤੇ ਅਧੂਰੇ ਕਾਰਜ ਪੂਰੇ ਹੋ ਜਾਂਦੇ ਨੇ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਮਹਾਰਾਜ ਜੀ ਇਹ ਫਿਰ ਟਿਕ ਜਾਂਦਾ ਹੈ, ਕਿਰਪਾ ਕਰੋ ਸਭ ਦੀ ਹਾਜ਼ਰੀ ਪ੍ਰਵਾਨ ਹੋਵੇ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ, ਵਾਹਿਗੁਰੂ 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 ਜੀ। ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁੱਖ ਗਵਾਇਓ, ਕੋਟ ਜਨਮ ਕੇ ਦੁੱਖ ਗਵਾਇਓ, ਜੋ
चाहत सोई मन पायो, जो चाहत सोई मन पायो, कर कृपा हर नाम दिवायो, कर कृपा हर नाम दिवायो, सर्व सुख हर नाम वडाई, सर्व सुख हर नाम वडाई, गुर प्रसाद नानक मत पाई, गुर प्रसाद नानक मत पाई, वाहिगुरु जी का खालसा वाहिगुरु जी की फतेह।